ਕਿੱਥੇ ਜਾ ਕੇ ਬਹਿ ਗਿਆ ਸੀਖਾਂ ਮੇਰੇ ਖਜੀਣਾ ਤੂੰ ਓਏ ਕਿੱਥੇ ਜਾ ਕੇ ਬਹਿ ਗਿਆ ਦਸੀਖਾਂ ਮੇਰੇ ਸਜੀਣਾ ਤੂੰ ਕਿੱਥੇ ਜਾ ਕੇ ਬਹਿ ਗਿਆ ਖਾਬ ਤੇਰੇ ਨਾਲ ਹੀ ਜੀਣ ਦਾ ਖਾਬ ਤੇਰੇ ਨਾਲ ਜੀਣ ਦਾ ਓਏ ਖਾਬਾਂ ਦਿੱਤੀ ਰਹਿ ਗਿਆ ਦਸੀਖਾਂ ਮੇਰੇ ਸਜੀਣਾ ਤੂੰ ਸੀਖਾਂ ਮੇਰੇ ਸਜੀਣਾ ਤੂੰ ਕਿੱਥੇ ਜਾ ਕੇ ਬਹਿ ਗਿਆ ਦਸੀਖਾਂ ਮੇਰੇ ਟ੍ਰੀਟਮੈਂਟ ਦਾ ਜੋ ਬਿੱਲ ਬਣਦਾ ਮੈਨੂੰ ਦੱਸੋ, ਮੈਂ ਪੇ ਕਰ ਦਿੰਦਾ। ਇੰਸਪੈਕਟਰ ਸਾਹਿਬ, ਤੁਸੀਂ ਉਸ ਪੇਸ਼ੈਂਟ ਦੇ ਖਰਚੇ ਦੀ ਬਿਲਕੁਲ ਚਿੰਤਾ ਨਾ ਕਰੋ। ਉਸ ਪੇਸ਼ੈਂਟ ਦਾ ਜੋ ਵੀ ਬਿੱਲ ਬਣਿਆ ਉਹ ਆਲਰੇਡੀ ਚੈਰਿਟੀ ਵੱਲੋਂ ਭਰ ਦਿੱਤਾ ਗਿਆ, ਸੋ ਤੁਸੀਂ ਉਸਦੇ ਵੱਲੋਂ ਬਿਲਕੁਲ ਬੇਫਿਕਰ ਹੋ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਤੁਹਾਡੇ ਵਰਗੇ ਇਨਸਾਨਾਂ ਦੀ ਸਾਡੇ ਸਮਾਜ ਨੂੰ ਹਾਲੇ ਬਹੁਤ ਜ਼ਰੂਰਤ ਹੈ। ਬਹੁਤ ਬਹੁਤ ਧੰਨਵਾਦ। ਇੱਕ ਸਲਾਹ ਮੈਨੂੰ ਵੀ ਚਾਹੀਦੀ ਹੈ ਕਿ ਮੈਨੂੰ ਬੀ ਪੀ ਦੀ ਬਹੁਤ ਪ੍ਰੋਬਲਮ ਦਿੰਦੀ ਹੈ, ਪਤਾ ਨਹੀਂ ਲੱਗਦਾ ਕਦੋਂ ਘੱਟ ਜਾਂਦਾ ਅਤੇ ਕਦੋਂ ਵੱਧ ਜਾਂਦਾ, ਮੈਨੂੰ ਉਹਦੇ ਬਾਰੇ ਸਲਾਹ ਦਿਓ। ਇੰਸਪੈਕਟਰ ਸਾਹਿਬ, ਮੈਂ ਤੁਹਾਨੂੰ ਕੁਛ ਦਵਾਈਆਂ ਲਿਖ ਦਿੰਦਾ ਅਤੇ ਤੁਸੀਂ ਬਾਹਰੋਂ ਕੈਮਿਸਟਰੀ ਸ਼ੋਪ ਤੋਂ ਲੈ ਲਓ। ਸਹੀਆਂ ਗੱਲਾਂ ਕਰਨਾ ਚਾਹੁੰਦੀ ਹਾਂ। ਕੋਮਲ ਹੋਣੇ ਪੋਸੀਬਲ ਨਹੀਂ ਰਿਹਾ, ਪਰ ਕੁਲਵੀਰ
ਤੁਹਾਨੂੰ ਮਿਲਣ ਆਉਣਾ ਹੀ ਪੈਣਾ। ਤੂੰ ਹੁਣ ਰਿਸ਼ਤਿਆਂ ਵਿੱਚ ਵੱਧ ਚੁੱਕੀ ਹੈ ਕੋਮਲ, ਅਤੇ ਮੈਂ ਉਹਨਾਂ ਰਿਸ਼ਤਿਆਂ ਵਿੱਚ ਦਰਾਰ ਨਹੀਂ ਪਾਉਣਾ ਚਾਹੁੰਦਾ। ਆਉਣਾ ਹੀ ਪੈਣਾ ਤੁਹਾਨੂੰ ਮਿਲਣ। ਪਲੀਜ਼ ਕੋਮਲ, ਟ੍ਰਾਈ ਟੂ ਅੰਡਰਸਟੈਂਡ ਮੀ। ਹੈਲੋ ਹੈਲੋ ਹੈਲੋ, ਕੌਣ? ਕੋਮਲ ਕੋਮਲ, ਮੈਂ ਕੁਲਵੀਰ ਬੋਲਦਾ। ਕੁਲਵੀਰ, ਕੀ ਹਾਲ ਹੈ? ਕੁਲਵੀਰ, ਕੀ ਹਾਲ ਹੈ ਕੋਮਲ, ਤੁਸੀਂ ਠੀਕ ਹੋ? ਤੁਸੀਂ ਠੀਕ ਤਾਂ? ਹਾਂ ਕੋਮਲ, ਮੈਂ ਠੀਕ ਹਾਂ। ਕੋਮਲ, ਮੈਂ ਅੱਜ ਤੁਹਾਡੇ ਸ਼ਹਿਰ ਆਇਆ ਹੋਇਆ ਸੀ ਅਤੇ ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਕੁਲਵੀਰ, ਜਗਦੀਆਂ ਰੀਤਾਂ ਨੇ ਮੇਰੇ ਬਾਹਰ ਕੱਢ ਕੇ ਮੈਨੂੰ ਘਰ ਦੀਆਂ ਚਾਰ ਦੀਵਾਰੀਆਂ ਵਿੱਚ ਬੰਦ ਕਰ ਦਿੱਤਾ ਹੈ। ਕੋਮਲ, ਤੁਸੀਂ ਅੱਜ ਮੈਨੂੰ ਈਸਟ ਪਾਰਕ ਦੇ ਵਿੱਚ ਜ਼ਰੂਰ ਮਿਲੋ ਸ਼ਾਮ ਨੂੰ 4 ਵਜੇ। ਮੈਂ ਤੁਹਾਡਾ ਇੰਤਜ਼ਾਰ ਕਰਾਂਗਾ ਕੋਮਲ। ਮੈਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਚਾਹੁੰਦਾ ਕੋਮਲ। ਪਲੀਜ਼ ਕੋਮਲ, ਨਾ ਕਰਿਓ। ਓਕੇ ਕੁਲਵੀਰ, ਮੈਂ ਪੱਕਾ ਨਹੀਂ ਕਹਿੰਦੀ ਪਰ ਕੋਸ਼ਿਸ਼ ਕਰਾਂਗੀ ਕਿ ਮੈਂ ਤੁਹਾਨੂੰ ਮਿਲਣਾ। ਚਲ ਠੀਕ ਹੈ, ਮੈਂ ਫੋਨ ਕਰਦੀ।